कैंपस प्रोग्राम च अज असीं तुहानूं लैके चल रहे हाँ गोल्डन पब्लिक सीनियर सैकेंडरी स्कूल जो कि कोट सुखिया जिला फरीदकोट विखे स्थित है। विद्या दा दारा ए स्कूल जो कि बच्चों लिए एक वरदान है, इत्थे बच्चों नूं पढ़ाई दे नाल नाल धार्मिक अते कल्चरल गतिविधियां नाल भी जोड़ा जांदा है। स्कूल विखे हर तरीके की मॉडर्न फैसिलिटी मौजूद है। इत्थों दा स्टाफ बेहद मेहनती ते तजुर्बेकार है। साई टीम ने इत्थों दे ओनर मैम नाल गलबात की जो कि बहुत ही मेहनती इंसान है अते अपनी मेहनत सदका इस स्कूल नूं दिन दुगनी रात चौगनी तरक्की वल जा रहे हैं ते उह हमेशा ही बच्चों नूं गाइड करने लई तैयार रहिंदे ने। गोल्डन पब्लिक सीनियर सैकेंडरी स्कूल वालों गोल्डन इंस्टीट्यूट ऑफ आयल्स में लाया जा रहा है जिस विच बच्चों को आयल्स की ट्रेनिंग दी जाती है जो कि बच्चों लिए किसी वरदान तो घट नहीं है। साई टीम ने इतने पढ़ रहे स्टूडेंट्स नाल गलबात की जिन्होंने स्कूल की बेहद तारीफ की। जेकर तुम भी अपना सुनहरे भविख बनाना चाहते हो तो पहुंचो गोल्डन पब्लिक सीनियर सैकेंडरी स्कूल कोट सुखिया जिला फरीदकोट विखे। दर्शको पंजाब प्लस चैनल ते तुहाडा स्वागत है। अज असीं आए हां विद्या दे दानी गोल्डन पब्लिक स्कूल और एक ऐसा स्कूल जिहड़ा भैण ने साडी ने पिछले लंबे समय तो सेवावां करके बड़ी औखिया समय झल के इस स्कूल नूं जिहड़ा हैगा क्रिएट किया। और जो आप देख सकते कि इंफ्रास्ट्रक्चर जिहड़ा इन्हां स्कूलों का वह बहुत हाई है पर फीसां जिहड़ियां हैगियां बहुत घट ने। और यह स्कूल जिहड़ा हैगा विद्या का दान असली दे रहे हैं करोना के एपीडेमिक दे विच, क्योंकि वड्डे शहरां दे विच तां लोगों नूं इस चीज़ का ज्ञात सीगा लेकिन पिंडां दे विच इन्हां एरिया दे विच क्योंकि उही बच्चे जिहड़े पढ़ते होंगे जिन्हां कोले आमदन के साधन बड़े घट सीगे बिल्कुल ही उन्होंने अटैच होकर फीसां दे विच आपके स्टाफ का भी क्योंकि दिल के उत्ते जो 25 साल असीं सेवा की हैगी है इस फील्ड च विद्या दे च तां उन्हां नूं भी असीं कोई लॉस नहीं हो दिता अपने स्टाफ नूं भी अपने ड्राइवर्स नूं भी अपने जो भी साडे नाल इंफ्रास्ट्रक्चर सीगे। गल कर रहे भैन जी दे नाल, भैन जी स्वागत है तुहाडा। लंबे समय तों तुसीं सेवा की और उहदा फल बड़े प्यारे बच्चे जिहड़े हैगे दोनों तुहाडे नाल अटैच होके एक आस्ट्रेलिया दे विच जाके जिहड़ा हैगा हायर स्टडीज़ दे लई गया हुआ है और नाल दी नाल पीटी दी ट्रेनिंग जिहड़ी हैगी आ फरीदकोट दे चल रही है, की कहना चाहो? हां जी, मैं पिछले 30 साल तों गोल्डन पब्लिक सीनियर सैकेंडरी स्कूल चला रही हां। इस स्कूल चलाउण वास्ते बहुत ज्यादा पिंड ने भी बहुत मदद कीती है, पेरेंट्स ने भी कीती है, घर दे ने भी सारे इन्हां दे रली मिली मेहनत दे नाल असीं इस स्कूल नूं कामयाब कर रहे हां जी। अपनी मेहनत दे सदका ही सारी बिल्डिंग बनाई है जी, मेहनत दे सदका ही सारे बच्चों दे वध तो वध बच्चे देशों विदेशों दे विच बैठे आ जो कि इत्थे इस स्कूल तो स्टडी प्राप्त करके गए आ। पर थोड़ी जी इस तरह दे भी जिवें करोना दी मार पैण करके थोड़े जे बच्चों दी स्ट्रेंथ घटी आ, जो कि कोई नहीं वाहेगुरु दी मेहर दे नाल कवर करांगे जी, आ कवर करांगे। ਇਹਦੇ ਨਾਲ ਨਾਲ ਹਰ ਸਟੱਡੀਜ਼ ਦੇ ਲਈ ਤੁਸੀਂ ਜਿੱਦਾਂ ਪੀਟੀ ਦੀ ਜਿਹੜੀ ਹੈਗੀ ਕਲਾਸਾਂ ਉਹ ਵੀ ਫਰੀਦਕੋਟ ਵਿਖੇ ਆਪਣਾ ਸੈਂਟਰ ਸ਼ੁਰੂ ਕੀਤਾ ਔਰ ਬੇਟਾ ਆਸਟ੍ਰੇਲੀਆ 'ਚ ਬੈਠਾ ਔਰ ਨਵੀਆਂ ਨਵੀਆਂ ਜਿਹੜੀਆਂ ਟੈਕਨੀਕਸ ਹੈਗੀਆਂ ਉਹ ਦੱਸਦਾ ਹੈਗਾ, ਟੀਚਰ ਦੇ ਇੱਧਰ ਬੈਠੇ ਨੇ ਔਨਲਾਈਨ ਉਹਨਾਂ ਦੇ ਨਾਲ ਕੰਟੈਕਟ ਹੁੰਦਾ ਹੈਗਾ ਔਰ ਜਿਹੜੇ ਬੱਚੇ ਆਸਟ੍ਰੇਲੀਆ ਜਾਂਦੇ ਨੇ ਉਹਨਾਂ ਦੇ ਲਈ ਇੱਕ ਵਧੀਆ ਨੈਟਵਰਕ ਬਣਾਉਣਾ, ਵਧੀਆ ਕਾਲਜਿਸ ਉਹਨਾਂ ਨੂੰ ਚੂਜ਼ ਕਰਕੇ ਦੇਣੇ, ਵਧੀਆ ਕੋਰਸਿਸ ਦੇਣੇ ਉਹਨਾਂ ਨੂੰ, ਉਹ ਵੀਰ ਜੀ ਉੱਥੇ ਕਰ ਰਹੇ ਨੇ। ਹਾਂਜੀ, ਉਸ ਬੱਚੇ ਨੇ ਹੁਣ ਉੱਥੇ ਆਸਟ੍ਰੇਲੀਆ ਦੇ ਵਿੱਚ ਅਜੇ ਉਹਨੂੰ 2 ਸਾਲ ਹੀ ਹੋਏ ਆ ਗਏ ਨੂੰ ਤੇ 3 ਹੀ ਸਾਲ ਹੋਏ ਗਏ ਨੂੰ, ਪਰ ਉਸ ਬੱਚੇ ਨੇ ਉੱਥੇ ਜਾ ਕੇ ਲਾ ਦੀ ਡਿਗਰੀ ਲੈ ਲਈ ਆ ਇੰਸਟੀਚਿਊਟ ਦੇ ਵਾਸਤੇ ਲਾ ਕਰਕੇ ਹੁਣ ਉਹਦਾ ਲਾਇਸੈਂਸ ਲੈ ਕੇ ਹੁਣ ਇੰਸਟੀਚਿਊਟ ਦੇ ਵਧੀਆ ਸਾਰੇ ਰੂਲਸ ਆ ਜਿਹੜੇ ਉਹਨੂੰ ਪਤਾ ਵਾ ਤੇ ਸਾਰੇ ਵਧੀਆ ਪੜ੍ਹਾਈ ਕਰਦਾ ਬੱਚਾ। ਮੈਨੂੰ ਕੀ ਕਹਿਣਾ ਚਾਹੋਗੇ ਕਿ ਇਹ ਬੇਟਾ ਵੀ ਇਹ ਵੀ ਬੱਚੇ ਦੇ ਪਿਆਰੇ ਨੇ ਕਿਉਂਕਿ ਅੱਜ ਦੇ ਬੱਚੇ ਜਿਹੜੇ ਹੈਗੇ ਮਾਂ ਬਾਪ ਦੇ ਬਿਜ਼ਨਸ ਨੂੰ ਔਰ ਪਿੰਡਾਂ 'ਚ ਰੱਖਣੇ ਬੜੇ ਔਖੇ ਆ, ਬਹੁਤ ਔਖੇ ਬਾਹਰ ਭੱਜਦੇ ਆ, ਚਲੋ ਉਹ ਬਾਹਰ ਜਾ ਕੇ ਵੀ ਇੰਡੀਆ ਵਾਲਾ ਹੀ ਬਣਿਆ ਹੋਇਆ, ਇੰਡੀਆ 'ਚ ਉਹਨੇ ਆਉਣਾ, ਕੀ ਕਹਿਣਾ ਚਾਹੋਗੇ ਕਿ ਬੱਚੇ ਨੇ ਵੀ ਇਸਨੇ ਵੀ ਬੜੀ ਸੇਵਾ ਕੀਤੀ? ਨਹੀਂ ਜੀ, ਬੱਚੇ ਪੂਰੀ ਮਦਦ ਕਰਦੇ ਆ ਜੀ, ਬੱਚਿਆਂ ਦੇ ਮਿਹਨਤ ਦੇ ਸਦਕਾ ਹੀ ਅਸੀਂ ਇੱਥੇ ਤੱਕ ਪਹੁੰਚੇ ਆ। ਇਕੱਲੀ ਲੇਡੀਜ਼ ਵੀ ਕੁਛ ਨਹੀਂ ਕਰ ਸਕਦੀ ਜਿੰਨਾ ਚਿਰ ਬੱਚਿਆਂ ਦਾ ਸਾਥ ਨਾ ਹੋਵੇ, ਬੱਚਿਆਂ ਦੇ ਸਾਥ ਦੇ ਨਾਲ ਹੀ ਸਕੂਲ ਚੱਲਦਾ। ਉਸ ਬੱਚੇ ਨੇ ਵੀ ਬਹੁਤ ਸਾਥ ਦਿੱਤਾ ਵਾ, ਬਾਕੀ 2 ਬੱਚਿਆਂ ਨੇ ਵੀ ਬਹੁਤ ਸਾਥ ਦਿੱਤਾ ਤਾਂ ਹੀ ਇਹ ਸਕੂਲ ਵਿੱਚ ਕਾਮਯਾਬ ਹੋਇਆ। ਬੇਟਾ ਕੀ ਕਹਿਣਾ ਚਾਹੋਗੇ ਕਿ ਤੁਸੀਂ ਆਪਣੇ ਮਾਤਾ ਦੇ ਪਾਏ ਪੂਰਨਾਂ ਤੇ ਚੱਲ ਕੇ ਤੁਸੀਂ ਨਵੇਂ ਟੈਕਨੀਕਸ ਲਿਆਂਦੀਆਂ, ਤੁਸੀਂ ਆਨਲਾਈਨ ਸਟੱਡੀਆਂ, ਤੁਹਾਡਾ ਮਾਈਂਡ ਸੈਟਅਪ, ਤੁਸੀਂ ਸਮਾਰਟ ਕਲਾਸਰੂਮ ਬਣਾਉਣੇ ਆ, ਨਹੀਂ ਮੰਮਾ ਇੱਦਾਂ ਨਹੀਂ ਕਰਨਾ, ਬੋਡੀ ਲੈਂਗੁਏਜ ਬੱਚਿਆਂ ਦੀ ਇੱਦਾਂ ਕਰਨੀ ਹੈਗੀ, ਇੱਦਾਂ ਪਰਸਨੈਲਿਟੀ ਡਿਵੈਲਪਮੈਂਟ ਵਾਲੇ ਪਾਸੇ ਜਾਣਾ, ਇੱਦਾਂ ਆਪਾਂ ਸੀਸੀਟੀਵੀ ਕੈਮਰੇ ਲਗਾਉਣੇ ਹੈਗੇ ਆ, ਤੁਸੀਂ ਉਹ ਨਵੀਆਂ ਕਾਢਾਂ ਜਿਹੜੀਆਂ ਹੈਗੀਆਂ ਜਿਹੜੀਆਂ ਅੱਜ ਦੀ ਮਾਡਰਨਾਈਜੇਸ਼ਨ ਉਹ ਵੀ ਕੱਢੀਆਂ ਨਾਲ। ਹਾਂਜੀ ਬਿਲਕੁਲ, ਜਿਹੜੇ ਜਿਹੜਾ ਵੀ ਅੱਜ ਕੱਲ੍ਹ ਕੋਈ ਚੀਜ਼ ਨਵੀਂ ਫੈਸਿਲਿਟੀ ਆਉਂਦੀ ਹੈਗੀ ਹੈ ਸਕੂਲ ਦੇ ਲਈ, ਕੋਈ ਵੀ ਅਸੀਂ ਉਹ ਸਕੂਲ ਦੇ 'ਚ ਅਪਲਾਈ ਕਰਦੇ ਹੈਗੇ ਅਤੇ ਜੋ ਵੀ ਮੰਮਾ ਦੀ ਰਾਏ ਲੈਂਦੇ ਹੈਗੇ ਵੀ ਆਹ ਕੰਮ ਕਰੀਏ ਨਾ ਕਰੀਏ ਨਾਲ, ਸਾਰਾ ਕੁਛ ਜਿੰਨਾ ਵੀ ਬੈਸਟ ਹੋ ਸਕਦਾ ਸਕੂਲ ਨੂੰ ਅੱਗੇ ਸਟੱਡੀ ਲਈ ਜਾਂ ਬੱਚਿਆਂ ਦੀ ਪਰਫੋਰਮੈਂਸ ਨੂੰ ਵਧਾਉਣ ਲਈ ਜੋ ਵੀ ਹੋਵੇ ਅਸੀਂ ਵਧੀਆ ਕਰਦੇ। ਮੈਨੂੰ ਕੀ ਕਹਿਣਾ ਚਾਹੋਗੇ ਕਿ ਟਿਊਸ਼ਨ ਕਲਚਰ ਤੋਂ ਇਹ ਸਕੂਲ ਬਹੁਤ ਦੂਰ ਆ ਔਰ ਹਮੇਸ਼ਾ ਤੁਸੀਂ ਇਹ ਕਹਿੰਦੇ ਹੋ ਕਿ ਬੱਚਿਆਂ ਦੇ ਤਵੱਜੋ ਦੋ ਭਾਈ, ਚਾਹੇ ਸਟੂਡੈਂਟਸ ਥੋੜ੍ਹੇ ਆ ਚਾਹੇ ਬਾਹਰ ਬਹੁਤ ਆ, ਲੇਕਿਨ ਸਟੂਡੈਂਟ ਟੀਚਰ ਦੀ ਰੇਸ਼ੋ ਘੱਟ ਰੱਖੀ ਹੋਈ ਹੈ ਤੁਹਾਡੀ ਔਰ ਹਮੇਸ਼ਾ ਤੁਸੀਂ ਟੀਚਰਾਂ ਨੂੰ ਕਹਿੰਦੇ ਭਾਈ ਇੱਥੇ ਹੀ ਪੜ੍ਹਾਉਣਾ ਚੰਗੀ ਤਰ੍ਹਾਂ, ਕੋਈ ਇਹ ਨਹੀਂ ਸੋਚਣਾਗਾ ਕਿ ਬੱਚੇ ਟਿਊਸ਼ਨ 'ਤੇ ਜਾਣ। ਨਹੀਂ ਜੀ, ਸਾਡੇ ਬੱਚੇ ਅਸੀਂ ਟਿਊਸ਼ਨ ਵਰਕ ਨਹੀਂ ਬੱਚਿਆਂ ਦਿੰਦੇ, ਕਿਉਂ ਜੀ ਐਂ ਨਾ
ਸਾਡੀ ਫਾਰਮੇਸ਼ਨ ਸਕੂਲ ਦੀ ਹੋਰ ਆ, ਜਿਹੜੇ ਟੀਚਰ ਪੜ੍ਹਾਉਂਦੇ ਆ ਟਿਊਸ਼ਨ ਵਰਕ ਉਹ ਫਾਰਮੇਸ਼ਨ ਹੋਰ ਦੇ ਦਿੰਦੇ ਆ, ਫਿਰ ਉਸ ਨਾਲ ਬੱਚੇ ਪਜ਼ਲ ਹੋ ਜਾਂਦੇ, ਇਸ ਕਰਕੇ ਅਸੀਂ ਟਿਊਸ਼ਨ ਵਰਕ ਨੂੰ ਲਾਈਕ ਨਹੀਂ ਕਰਦੇ ਗੇ ਔਰ ਲਾਈਕ ਨਹੀਂ ਕਰਦੇ ਸਾਡੇ ਸਿਰਫ ਅਸੀਂ ਜੇ ਪੇਰੈਂਟਸ ਨੂੰ ਇਹ ਕਿਹਾ ਵੀ ਜੋ ਸਾਡਾ ਹੋਮਵਰਕ ਦਿੱਤਾ ਉਹੀ ਕੀਤਾ ਜਾਵੇ ਕਲਾਸ ਵਰਕ, ਨਾ ਅਸੀਂ ਕਲਾਸ ਵਰਕ ਜਿਹੜਾ ਦਿੱਤਾ ਉਹੀ ਹੋਮਵਰਕ ਕਰਨਾ ਵਾ, ਸਾਡਾ ਕੋਈ ਵੀ ਨਵਾਂ ਅਸੀਂ ਹੋਮਵਰਕ ਨਹੀਂ ਦਿੰਦੇ ਵੀ ਜਿਹੜਾ ਬੱਚੇ ਨੂੰ ਘਰੇ ਜਾ ਕੇ ਉਹਦਾ ਟਫ ਲੱਗੇ। ਐਕਸਟਰਾ ਪ੍ਰੈਸ਼ਰ ਨਹੀਂ ਪਾਉਂਦੇ ਕਿਸੇ। ਮੈਡਮ ਤੁਸੀਂ ਕੌਂਸਲ ਕਰ ਦਿਓ ਆਪਣੇ ਟੀਚਰਸ ਨੂੰ ਵੀ ਭਾਈ ਆਪਾਂ ਇਹਨਾਂ ਨੂੰ ਉਸ ਤਰੀਕੇ ਨਾਲ ਵਿੱਦਿਆ ਦੇਣੀ ਹੈਗੀ ਆ ਜਿਹੜੀ ਅੱਜ ਇਡੀਓਮੈਟਿਕ ਵਿੱਦਿਆ ਹੋਵੇ, ਜਿਹਦੇ 'ਚ ਉਹਨਾਂ ਨੂੰ ਮਜ਼ਾ ਆਵੇ, ਜਿਹਦੇ 'ਚ ਉਹਨਾਂ ਨੂੰ ਕ੍ਰੀਏਸ਼ਨਸ ਆਉਣ, ਉਹਨਾਂ ਨੂੰ ਐਗਜ਼ਾਮਪਲ ਦੇ ਦੇ ਕੇ। ਕੀ ਕਹਿਣਾ ਚਾਹੋਗੇ ਤੁਹਾਨੂੰ ਕਿ ਅਸੀਂ ਕਾ ਤਾਂ ਵੀ ਰੱਟੇ ਨਹੀਂ ਕਰਨੇਗੇ, ਤੁਸੀਂ 30 ਸਾਲ ਦਾ ਐਕਸਪੀਰੀਅੰਸ ਆ ਤੁਹਾਡਾ, ਤੁਸੀਂ ਪੁਰਾਣਾ ਸਮਾਂ ਦੇਖਿਆ ਨਵਾਂ ਵੀ ਦੇਖਿਆ। ਹਾਂਜੀ ਹਾਂਜੀ ਸਾਰਾ ਸਮੇਂ ਵੇਖਿਆ ਜੀ, ਗਰੀਬੀ ਵੀ ਅਮੀਰੀ ਵੀ ਨਵੇਂ ਪੁਰਾਣੇ ਸਾਰੇ ਸਮੇਂ ਵੇਖਿਆ ਜੀ, ਉਸ ਹਿਸਾਬ ਦੇ ਨਾਲ ਹੀ ਬੱਚਿਆਂ ਨੂੰ ਚੱਲਦੇ ਹਾਂ। ਕਦੇ ਕਦੇ ਇਹ ਨਹੀਂ ਗਾ ਵੀ ਸਾਡੇ ਬੱਚੇ ਇੱਥੇ ਸਾਰੇ ਅਮੀਰ ਘਰਾਂ ਦੇ ਬੱਚੇ ਪੜ੍ਹਦੇ ਆ, ਸਾਡੇ ਸਕੂਲ 'ਚ ਗਰੀਬ ਘਰਾਂ ਦੇ ਬੱਚੇ ਵੀ ਪੜ੍ਹਦੇ ਆ, ਹਰ ਇੱਕ ਤਰ੍ਹਾਂ ਦੇ ਬੱਚੇ ਇੱਥੇ ਵਿੱਦਿਆ ਲੈਂਦੇ ਆ। ਇਸ ਸਕੂਲ ਦੇ ਵਿੱਚ ਅਸੀਂ ਪਿੰਡ ਦੇ ਸਹੂਲਤ ਵਾਸਤੇ ਆਈਲੈਟਸ ਸੈਂਟਰ ਵੀ ਖੋਲ੍ਹਿਆ ਵਾ ਵੀ ਜੇ ਬੱਚੇ ਬਾਹਰ ਬੱਸਾਂ 'ਤੇ ਜਾਣਾ ਪਸੰਦ ਨਹੀਂ ਕਰਦੇ, ਕਈ ਬੱਚੇ ਔਖੇ ਹੁੰਦੇ, ਕੋਈ ਪੇਰੈਂਟਸ ਨਹੀਂ ਬੱਚੇ ਨੂੰ ਬਾਹਰ ਭੇਜ ਕੇ ਕੁਛ, ਤਾਂ ਅਸੀਂ ਇੱਥੇ ਸਕੂਲ ਦੇ ਵਿੱਚ ਵੀ ਆਈਲੈਟਸ ਸੈਂਟਰ ਖੋਲ੍ਹਿਆ ਵਿਆ ਵੀ ਜੇ ਬੱਚੇ ਬਾਹਰ ਨਾ ਜਾ ਸਕਣ ਬੱਸਾਂ 'ਤੇ ਖਰਾਬ ਹੋਣ, ਅਤੇ ਉਹ ਇੱਥੇ ਸਕੂਲ ਦੇ ਵਿੱਚ ਵੀ ਆਪਣੀ ਹਾਇਸਟ ਵਿੱਦਿਆ ਹਾਸਲ ਕਰ ਸਕਦੇ। ਜਿਹਦੇ 'ਚ ਕਰੈਕਟਰ ਬੈਲਟ, ਜਿਹਦੇ 'ਚ ਹਰ ਚੀਜ਼ ਦੇ ਉੱਤੇ ਬੱਚਿਆਂ ਨੇ ਧਿਆਨ ਦਿੱਤਾ ਕਿ ਇਹ ਸਕੂਲ ਜਿਹੜਾ ਆਲਰਾਊਂਡਿੰਗ ਸਕੂਲ ਹੈ। ਜੀ ਬਿਲਕੁਲ ਸਰ, ਆਲਰਾਊਂਡਰ ਹੈ ਸਕੂਲ, ਔਰ ਉਹਦੇ ਲਈ ਤੁਸੀਂ ਹਮੇਸ਼ਾ ਉਪਰਾਲੇ ਕਰਦੇ ਰਹਿੰਦੇ ਹੋ, ਬੱਚਿਆਂ ਨੂੰ ਗਾਈਡ ਕਰਦੇ ਹੋ, ਵਧੀਆ ਤੁਹਾਡੇ ਕੋਲ ਫਿਜ਼ੀਕਲ ਦੇ ਟੀਚਰਸ ਨੇ, ਵਧੀਆ ਤੁਹਾਡੇ ਕੋਲ ਕੋਚਿਸ ਨੇ ਜਿਹਦੇ ਨਾਲ ਬੱਚਿਆਂ ਨੂੰ ਇੱਕ ਵਧੀਆ ਨੈਟਵਰਕ ਮਿਲੇ। ਬਿਲਕੁਲ ਸਰ, ਬਹੁਤ ਟਰਾਈ ਕਰੀਦੀ ਹੈ, ਜੋ ਵੀ ਨਵੀਂ ਫੈਸਿਲਿਟੀ ਆਉਂਦੀ ਹੈ, ਜੋ ਵੀ ਅਸੀਂ ਕਿਸੇ ਕਿਤੋਂ ਵੀ ਕੁਛ ਨੌਲੇਜ ਮਿਲਦੀ ਹੈਗੀ, ਉਹ ਅਸੀਂ ਸਕੂਲ ਵਿੱਚ ਅਪਲਾਈ ਕਰਦੇ ਹਾਂ, ਔਰ ਹਮੇਸ਼ਾ ਸੱਤਾਂ ਮਹਾਂਪੁਰਖਾਂ ਦੇ ਵਾਕਿਆ ਦੇ ਅਨੁਸਾਰ ਉਹਨਾਂ ਦਾ ਉਹ ਟਾਸਰਾ ਲੈ ਕੇ ਸੇਵਾ ਕਰਦੇ, ਸੇਵਾ ਕਰਦੇ। ਬਿਲਕੁਲ, ਇਹ ਵੀ ਆਪਣੇ ਸਕੂਲ ਆਈਲੈਟ ਸੈਂਟਰ ਅਤੇ ਬੱਚਿਆਂ ਨੂੰ ਆਈਲੈਟ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈਗੀ, ਅਤੇ ਉਹਨਾਂ ਨੂੰ ਤਕਰੀਬਨ ਜਿਹੜਾ ਨਵਾਂ ਸ਼ੁਰੂ ਕੀਤਾ ਕਿ ਥੋੜ੍ਹੇ ਬੱਚੇ ਪੇਪਰ ਦਿੱਤੇ ਹੋਏ ਆ, ਨਵਾਂ ਸਮੈਸਟਰ ਸ਼ੁਰੂ ਹੋਊਗਾ ਉਸ ਟਾਈਮ 'ਤੇ ਫਿਰ ਦੁਬਾਰਾ ਬੱਚੇ ਆਉਣ ਸ਼ੁਰੂ ਹੋਣਗੇ। ਉਹਨੇ ਪਲੇਵੇ ਰੂਮ ਬਣਾਏ ਹੋਏ, ਛੋਟੇ ਬੱਚਿਆਂ ਲਈ ਪਲੇਵੇ ਰੂਮ। ਇਸ ਸਕੂਲ ਦੀ ਕਰੀਮ ਦੇ ਨਾਲ ਪਿਆਰੇ ਪਿਆਰੇ ਬੱਚੇ ਆਪਾਂ ਦੇਖ ਸਕਦੇ ਹਾਂ, ਜਿਹਨਾਂ ਦੇ ਚਿਹਰੇ ਛੁੱਟੀ ਦਾ ਟਾਈਮ ਆ ਲੇਕਿਨ ਫਿਰ ਵੀ ਚਿਹਰਿਆਂ 'ਚ ਗਲੋ ਪੂਰੀ ਹੈਗੀ ਆ। ਬੇਟਾ ਕਿੱਦਾਂ ਮਹਿਸੂਸ ਕਰਦੇ ਹੋ ਸਾਰਿਆਂ ਨੇ? ਛੁੱਟੀ ਹੋਣ ਵਾਲੀ ਹੈ ਲੇਕਿਨ ਤੁਸੀਂ ਸਾਰੇ ਪੂਰੇ ਖੁਸ਼ ਹੋ, ਹੁਣ ਲੱਗਦਾ ਨਹੀਂ ਥੱਕੇ ਹਲੇ। ਕਿੱਦਾਂ ਪੜ੍ਹਾਉਂਦੇ ਟੀਚਰ? ਇੰਜੋਏ ਕਰ ਰਹੇ ਹੋ ਪੂਰਾ? ਦਰਪੀਤ ਜੀ ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਕਿ ਕਿੱਦਾਂ ਤੁਹਾਨੂੰ ਇਸ ਸਕੂਲ ਨੇ ਨੈਟਵਰਕ ਦਿੱਤਾ ਔਰ ਅੱਜ ਤੁਸੀਂ ਹਾਇਰ ਅਥਾਰਟੀ ਮਤਲਬ ਹਾਇਰ ਦੇ ਉੱਤੇ ਪਹੁੰਚ ਰਹੇ ਹੋ? ਕਿੱਥੇ ਜਾ ਰਹੇ ਹੋ ਤੁਸੀਂ ਖੇਲਣ? ਮੋਗੇ ਜਾ ਰਹੇ ਹੋ, ਅਤੇ ਕਿਵੇਂ ਲੱਗ ਰਿਹਾ? ਵਧੀਆ ਲੱਗਦਾ, ਵੀ ਉੱਥੇ ਵੀ ਖਿੱਚ ਕੇ ਆਵਾਂਗੇ, ਕੰਮ ਜਿੱਤ ਕੇ ਆਵਾਂਗੇ। ਫੀਲ ਕਰਦੇ ਤੁਸੀਂ ਇਸ ਸਕੂਲ 'ਚ ਪੜ੍ਹ ਕੇ? ਔਰ ਜਿਸ ਤਰੀਕੇ ਨਾਲ ਮੈਡਮ ਦਾ ਜਿਹੜਾ ਇੱਕ ਸਰਵਿਸਿਜ਼ ਹੈਗੀਆਂ ਉਹ ਇਕੱਲੀਆਂ ਪੜ੍ਹਾਈ ਦੀ ਨਹੀਂ, ਤੁਹਾਨੂੰ ਕੋਈ ਮੈਂਟਲੀ ਵੀ ਕਿਸੇ ਬੱਚੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਵੀ ਮੈਡਮ ਅਟੈਚ ਹੋ ਜਾਂਦੇ ਆ, ਕੋਈ ਤੁਹਾਨੂੰ ਫਾਈਨੈਂਸ਼ੀਅਲ ਪ੍ਰੋਬਲਮ ਆਉਂਦੀ ਹੈ ਕਿਸੇ ਨੂੰ ਤਾਂ ਵੀ ਮੈਡਮ ਅਟੈਚ ਹੋ ਜਾਂਦੇ ਆ। ਕੀ ਕਹਿਣਾ ਚਾਹੋਗੇ ਕਿ ਮੈਡਮ ਦਾ ਮਾਇੰਡ ਇਹ ਆ ਕਿ ਮੇਰੇ ਬੱਚੇ ਨਹੀਂ ਇਹ ਮੇਰਾ ਪਰਿਵਾਰ ਹੈ? ਹਾਂਜੀ, ਉਹ ਸਾਰਿਆਂ ਨੂੰ ਆਪਦੇ ਬੱਚਿਆਂ ਦੀ ਤਰ੍ਹਾਂ ਕੇਅਰ ਕਰਦੇ ਆ ਜੀ, ਕਿਸੇ ਦੀ ਜੇ ਕੋਈ ਪ੍ਰੋਬਲਮ ਹੁੰਦੀ ਉਹਨੂੰ ਸਮਝਦੇ ਆ ਤੇ ਉਹਦਾ ਸੋਲੂਸ਼ਨ ਕੱਢਦੇ ਆ ਵਧੀਆ। ਬੇਟਾ ਜਿੱਦਾਂ ਗ੍ਰੀਨਰੀ ਨਾਲ ਭਰਿਆ ਸਕੂਲ ਹੈਗਾ, ਚਾਰੇ ਪਾਸੇ ਗ੍ਰੀਨਰੀ ਆ, ਆਕਸੀਜਨ ਦੀ ਕਮੀ ਨਹੀਂ ਇੱਥੇ, ਔਰ ਉਹਦੇ ਨਾਲ ਨਾਲ ਇਨਫਰਾਸਟ੍ਰਕਚਰ ਬੜਾ ਵਧੀਆ ਹੈਗਾ। ਜਿੱਦਾਂ ਮੈਡਮ ਸਿਖਾਉਂਦੇ ਆ ਵੀ ਅਸੀਂ ਫੇਸ ਕਰਨਾ, ਅਸੀਂ ਅਬਲਾ ਬਣ ਕੇ ਨਹੀਂ ਰਹਿਣਾ ਵੀ ਅਸੀਂ ਕੁੜੀਆਂ ਅਬਲਾ, ਬਲਕਿ ਅਸੀਂ ਫੇਸ ਕਰਨਾ, ਅਸੀਂ ਰਾਣੀ ਝਾਂਸੀ ਵਰਗੀਆਂ ਹੈਗੀਆਂ। ਕੀ ਕਹਿਣਾ ਚਾਹੋ? ਹਾਂਜੀ, ਉਹ ਸਾਨੂੰ ਮੁੰਡਿਆਂ ਦੇ ਬਰਾਬਰ ਹੀ ਸਮਝਦੇ ਆ ਅਤੇ ਹਰ ਕਹਿੰਦੇ ਆ ਵੀ ਤੁਸੀਂ ਵੀ ਮੁੰਡਿਆਂ ਤੋਂ ਅੱਗੇ ਜਾ ਸਕਦੇ ਹੋ ਜੇ ਤੁਸੀਂ ਮਿਹਨਤ ਕਰੋਗੇ, ਅਤੇ ਅਸੀਂ ਕਰਕੇ ਵੀ ਦਿਖਾਉਂਦੇ ਹਾਂ। ਇਹ ਸਕੂਲ ਨੇ ਜੋ ਹਿੰਮਤ ਦਿੱਤੀ ਹੈਗੀ ਆ ਬੱਚਿਆਂ ਨੂੰ, ਉਹ ਐਸੀ ਆ ਕਿ ਫਾਦਰ ਦੇ 6:00 ਔਰ ਇਹ ਬੱਚੀ ਨੇ ਖੁਦ ਜਿਹੜੀ ਹੈਗੀ ਆ ਟਰੈਕਟਰ ਵਾਹ ਕੇ ਕੱਲ ਜਿਹੜੀ ਹੈਗੀ ਕਣਕ ਬੀਜੀ ਆ। ਬੇਟਾ ਕੀ ਕਹਿਣਾ ਚਾਹੀਏ, ਕਿੱਦਾਂ ਤੇਰੇ 'ਚ ਇੰਨਾ ਹੌਸਲਾ ਆ? ਮੇਰੇ ਪਾਪਾ ਨੇ ਕਿਹਾ ਵੀ ਤੁਸੀਂ ਟਰੈਕਟਰ ਚਲਾਉਣਾ ਸਿੱਖ ਸਕਦੇ ਹੋ, ਫਿਰ ਡੈਡੀ ਦੇ 6:00 ਸੀ, ਫਿਰ ਕੋਈ ਹੋਰ ਸਾਡੇ ਬ੍ਰਦਰ ਤਾਂ ਹੈ ਨਹੀਂ ਜਿਹੜੇ ਉਹ ਕਣਕ ਬੀਜ ਦੇਣਗੇ, ਪਰ ਉਸ ਮੈਂ ਆਪ ਹੀ ਬੀਜੀ ਸਾਂ। ਹੋਰ ਬੱਚੇ ਨਾਲ, ਪਿਆਰੇ ਪਿਆਰੇ ਬੱਚੇ ਦੇ ਨਾਲ ਬੇਟਾ ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋਗੇ? ਇਹ ਸਕੂਲ ਬਹੁਤ ਵਧੀਆ ਹੈ, ਇੱਥੋਂ ਦੇ ਅਧਿਆਪਕ ਬਾਅਦ 'ਚ ਸਭ ਤੋਂ ਪਹਿਲਾਂ ਮਾਤਾ ਪਿਤਾ ਹੈ, ਇਹ ਸਾਨੂੰ ਇੱਕ ਫੈਮਿਲੀ ਦੇ ਤਰ੍ਹਾਂ ਹੀ ਰੱਖਦੇ ਆ ਅਤੇ ਬਹੁਤ ਵਧੀਆ ਪੜ੍ਹਾਈ ਕਰਦੇ। ਕਿੱਦਾਂ ਮਹਿਸੂਸ ਕਰਦੇ ਸਕੂਲ 'ਚ? ਬਹੁਤ ਵਧੀਆ ਲੱਗ ਰਿਹਾ ਕਿਉਂਕਿ ਇੱਥੇ ਪੜ੍ਹਾਈ ਵੀ ਬਹੁਤ ਵਧੀਆ ਹੁੰਦੀ ਹੈ ਬਾਕੀ ਸਕੂਲਾਂ ਨਾਲੋਂ, ਅਤੇ ਇੱਥੇ ਕੰਪੀਟੀਸ਼ਨ ਬਹੁਤ ਵਧੀਆ ਰਹਿੰਦਾ ਕਿਉਂਕਿ ਸਾਰੇ ਬੱਚੇ ਜਿਹੜੇ ਹੁਸ਼ਿਆਰ ਆ ਜਿਹੜੇ ਨਾਲ ਪੜ੍ਹਦੇ ਆ, ਅਤੇ ਇਸ ਤਰ੍ਹਾਂ ਜਿਹੜੇ ਸਾਡੇ ਅਧਿਆਪਕ ਆ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੇ ਆ, ਮੈਂ ਕਹਿੰਦਾ ਇਸ ਤਰ੍ਹਾਂ ਸਮਝਾਉਂਦੇ ਆ ਵੀ ਹੋਰ ਵੱਡੇ ਇੰਸਟੀਟਿਊਟ 'ਚ ਵੀ ਇਸ ਤਰ੍ਹਾਂ ਨਹੀਂ ਸਮਝਾਉਂਦੇ ਉਹਨੂੰ।
ਆਪਾਂ ਦੇਖ ਸਕਦੇ ਕਿ ਇਹ ਖੁਦ ਜਿਹੜੇ ਹੈਗੇ ਆ ਓਨਰਾਂ ਦੇ ਪੋਤੇ ਨੇ ਔਰ ਆਪਾਂ ਦੇਖਦੇ ਹਾਂ ਕਿ ਆਮ ਤੌਰ 'ਤੇ ਓਨਰਸ ਕੀ ਕਰਦੇ ਨੇ ਆਪਦੇ ਬੱਚਿਆਂ ਨੂੰ ਕਿਸੇ ਹੋਰ ਸਕੂਲ 'ਚ ਪੜ੍ਹਾਤਾ ਪਰ ਮੈਡਮ ਨੇ ਇਨੀਸ਼ੀਏਟਿਵ ਲਿੱਤਾ ਨਹੀਂ ਜਿਹੜੀ ਸਟੱਡੀ ਮੈਂ ਆਪਣੇ ਪੋਤੇ ਨੂੰ ਦਊਂਗੀ ਉਹੀ ਨਾ ਬੱਚਿਆਂ ਨੂੰ ਪਿਆਰਿਆਂ ਪਿਆਰਿਆਂ ਨੂੰ ਦਊਂਗੀ ਹੁਣ ਅਸੀਂ ਗੱਲ ਕਰ ਰਹੇ ਹਾਂ ਇੱਥੋਂ ਦੀ ਐਨਰਜੀ ਦੇ ਨਾਲ ਟੀਚਰਾਂ ਦੇ ਨਾਲ ਬੜਾ ਸਵਾਗਤ ਆ ਤੁਹਾਡਾ ਸਾਰੀਆਂ ਭੈਣਾਂ ਖੁਸ਼ ਆ ਭਾਈ ਉਹ ਭਾਈ ਹੁਣ ਤਾਂ ਛੁੱਟੀ ਲੱਗੀ ਹੈ ਤੇ ਪਰ ਤੁਸੀਂ ਤਾਂ ਸਾਰੀਆਂ ਇੰਨੀਆਂ ਖੁਸ਼ ਹੈ ਇਸ ਵੇਲੇ ਵੀ ਕਿਹੜਾ ਕਿਹੜੇ ਵਿਟਾਮਿਨ ਖਵਾਉਂਦੀ ਮੈਡਮ ਤੁਹਾਨੂੰ ਬਿਲਕੁਲ ਨਾ ਘਬਰਾਇਓ ਸੂਬੇ ਦੇ ਦਰਬਾਰ ਚ ਜਾ ਕੇ ਗੱਜ ਕੇ ਫਤਿਹ ਬੁਲਾਇਓ ਤੁਸੀਂ ਹੋ ਗੁਰੂ ਗੋਬਿੰਦ ਸਿੰਘ ਦੇ ਜਾਏ ਦਾਦਾ ਤੇ ਇੱਕ ਬਹਾਦਰ ਦਿੱਲੀ ਦੇ ਵਿੱਚ ਸੀਸ ਵਾਰਿਆ ਬਣ ਕੇ ਹਿੰਦ ਦੀ ਚਾਦਰ ਉਸੇ ਦੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ ਤੁਸੀਂ ਉਸ ਕੌਮ ਦੇ ਵਾਰਸ ਜੋ ਕੰਬੇ ਨਾ ਡੋਲੇ ਦੇਗਾਂ ਦੇ ਵਿੱਚ ਉਬਲਦੇ ਵੀ ਸਤਨਾਮ ਹੀ ਬੋਲੇ ਇਸ ਕੌਮ ਨੂੰ ਕੁਰਬਾਨੀ ਦਾ ਜਜ਼ਬਾ ਨਵਾਂ ਸਿਖਾਈਏ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਈਏ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਈਏ ਪੂਰੀ ਐਨਰਜੀ ਸਾਰਿਆਂ 'ਚ ਹਾਂਜੀ